Hi guys, this is Roop. Welcome back to our channel Roop and Robin. अगर इस चैनल ਤੇ ਤੁਸੀਂ ਨਿਊ ਹੋ ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਅੱਜ ਦਾ ਜਿਹੜਾ ਸਾਡਾ ਲੁੱਕ ਹੈਗਾ ਆ ਉਹ ਹੈਗਾ ਬ੍ਰਾਊਨਜ਼ ਕੱਟ ਕ੍ਰੀਜ਼, ਜੋ ਕਿ ਤੁਸੀਂ ਕਿਸੇ ਵੀ ਵੈਡਿੰਗ ਤੇ ਪਾਰਟੀ ਤੇ ਜਾਂ ਐਜ਼ ਅ ਨਿਊਲੀ ਵੈਡ ਲੁੱਕ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਆਪਣੇ ਫੇਸ ਨੂੰ ਮੋਇਸਚਰਾਈਜ਼ ਕੀਤਾ ਹੈ, ਤੇ ਉਸ ਤੋਂ ਬਾਅਦ ਕੋਈ ਵੀ ਫੇਸ਼ੀਅਲ ਆਇਲ ਜਿਹੜੇ ਹੁੰਦੇ ਆ ਉਹ ਯੂਜ਼ ਕਰ ਸਕਦੇ ਹੋ। ਮੈਂ ਇੱਥੇ ਪਰਸਾਲੀ ਦਾ ਫੇਸ ਆਇਲ ਲਿਆ ਹੈ, ਉਹਨੂੰ ਅੱਛੀ ਤਰ੍ਹਾਂ ਆਪਣੇ ਫੇਸ 'ਚ ਬਲੈਂਡ ਕਰਵਾ ਲਿਆ ਹੈ ਮੈਂ। ਸੋ ਜਿਸ ਤਰ੍ਹਾਂ ਤੁਸੀਂ ਆਪਣੇ ਫੇਸ ਨੂੰ ਮੋਇਸਚਰਾਈਜ਼ ਕਰਦੇ ਹੋ, ਤੇ ਲਿਪਸ ਨੂੰ ਵੀ ਜ਼ਰੂਰ ਮੋਇਸਚਰਾਈਜ਼ ਕਰੋ। ਆਈਬ੍ਰੋਜ਼ ਮੈਂ ਆਲਰੇਡੀ ਆਫ ਕੈਮਰਾ ਡਨ ਕਰ ਲਏ ਆ। ਆਈਬ੍ਰੋਜ਼ ਦੇ ਲਈ ਮੈਂ ਇੱਥੇ ਬੈਨੀਫਿਟ ਦੀ ਸਾਈਜ਼ਲੀ ਮਾਈਬ੍ਰੋ ਪੈਨਸਿਲ ਯੂਜ਼ ਕੀਤੀ ਹੈ। ਆਈ ਸ਼ੈਡੋ ਲਗਾਉਣ ਤੋਂ ਪਹਿਲਾਂ ਮੈਂ ਕੰਸੀਲਰ ਲਗਾ ਰਹੀ ਹਾਂ ਇੱਥੇ ਨਿਕਸ ਦਾ। ਤੁਸੀਂ ਕੋਈ ਵੀ ਕੰਸੀਲਰ ਯੂਜ਼ ਕਰ ਸਕਦੇ ਹੋ। ਤੇ ਮੈਂ ਉਸ ਨੂੰ ਮੋਰਫੀ ਦੇ M173 ਬ੍ਰਸ਼ ਨਾਲ ਅੱਛੀ ਤਰ੍ਹਾਂ ਬਲੈਂਡ ਕਰ ਰਹੀ ਹਾਂ। ਤੇ ਉਸ ਤੋਂ ਬਾਅਦ ਕੰਸੀਲਰ ਨੂੰ ਸੈੱਟ ਕਰਨ ਦੇ ਲਈ ਮੈਂ ਲੂਜ਼ ਪਾਊਡਰ ਯੂਜ਼ ਕੀਤਾ ਆ, ਤੇ ਉਹਨੂੰ ਮੋਰਫੀ ਦੇ ਇੱਕ ਹੋਰ ਬ੍ਰਸ਼ ਨਾਲ, ਜੋ ਕਿ ਹੈਗਾ M441, ਉਹਦੇ ਨਾਲ ਮੈਂ ਉਹਨੂੰ ਸੈੱਟ ਕਰ ਲਾਂਗੀ ਤਾਂ ਕਿ ਕੋਈ ਕ੍ਰੀਜ਼ ਨਾ ਪਵੇ, ਲਾਈਕ ਲਾਈਨਸ ਜਾਂ ਰਿੰਕਲਸ ਨਾ ਪਵੇ। ਮੇਰੇ ਆਈ ਸ਼ੈਡੋ ਸਮੂਥਲੀ ਮੈਂ ਲਗਾ ਸਕਾਂ ਉਸ ਪਰਪਸ ਦੇ ਲਈ। ਸੋ ਹੁਣ ਮੈਂ ਇੱਥੇ ਇੱਕ ਐਂਗਲ ਬ੍ਰਸ਼ ਲਿਆ ਆ, ਇਸ ਦੇ ਨਾਲ ਮੈਂ ਇੱਕ ਬਲੈਕ ਆਈ ਸ਼ੈਡੋ ਲੈ ਰਹੀ ਹਾਂ ਇੱਥੋਂ ਜੈਕਲਿਨ ਹਿਲ ਦੇ ਪੈਲਟ ਤੋਂ ਬਾਈ ਮੋਰਫੀ। ਤੁਸੀਂ ਕੋਈ ਵੀ ਬਲੈਕ ਆਈ ਸ਼ੈਡੋ ਯੂਜ਼ ਕਰ ਸਕਦੇ ਹੋ। ਪਰਪਸ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਜੋ ਤੁਹਾਡੀ ਕ੍ਰੀਜ਼ ਹੈ ਉਹਨੂੰ ਫੋਲੋ ਕਰਦਿਆਂ ਤੁਸੀਂ ਲਾਈਨ ਡਰਾ ਕਰਨੀ ਹੈ, ਨਾਟ ਅ ਸਟ੍ਰੇਟ ਲਾਈਨ। ਜੋ ਤੁਹਾਡੀ ਕ੍ਰੀਜ਼ ਦੀ ਸ਼ੇਪ ਹੁੰਦੀ ਹੈ ਉਸੇ ਤਰ੍ਹਾਂ ਹੀ ਤੁਸੀਂ ਡਰਾ ਕਰਨੀ ਹੈ। ਬਹੁਤ ਹੀ, ਅਗਰ ਤੁਸੀਂ ਫਸਟ ਟਾਈਮ ਕਰ ਰਹੇ ਹੋ ਤਾਂ ਤੁਹਾਨੂੰ ਪਹਿਲਾਂ ਥੋੜੀ ਪ੍ਰੋਬਲਮ ਹੋਏਗੀ। ਈਵਨ ਮੈਨੂੰ ਵੀ ਪ੍ਰੋਬਲਮ ਹੋਈ ਹੈ ਕਿ ਮੈਂ ਵੀ ਪਹਿਲਾਂ ਕਦੀ ਨਹੀਂ ਸੀ ਕੀਤਾ ਕੱਟ ਕ੍ਰੀਜ਼। ਸੋ ਇਸ ਕਰਕੇ ਥੋੜਾ ਇਹਨੂੰ ਤਸੱਲੀ ਨਾਲ ਪੇਸ਼ੈਂਸ ਕਰਨਾ ਪਏਗਾ ਤੁਹਾਨੂੰ, ਸਲੋਲੀ। ਜਿਹੜਾ ਸਭ ਤੋਂ ਪਹਿਲਾਂ ਬੇਸ ਹੁੰਦਾ ਹੈ ਲਾਈਨ ਡਰਾ ਕਰਨਾ, ਅਗਰ ਤੁਸੀਂ ਸਲੋਲੀ ਅੱਛੀ ਤਰ੍ਹਾਂ ਲਗਾ ਲਓ ਦੈਨ ਬਾਕੀ ਦਾ ਮੇਕਅਪ ਕਾਫੀ ਈਜ਼ਲੀ ਔਰ ਸਮੂਥਲੀ ਲੱਗ ਜਾਂਦਾ ਹੈ। ਸੋ ਮੈਂ ਉਹ ਲਾਈਨ ਡਰਾ ਕਰਨ ਤੋਂ ਬਾਅਦ ਥੋੜਾ ਉਹਨੂੰ ਡਾਰਕ ਕੀਤਾ ਹੈ ਸੇਮ ਬਲੈਕ ਆਈ ਸ਼ੈਡੋ ਨਾਲ। ਦੋਨਾਂ ਸਾਈਡਾਂ ਤੇ ਮੈਂ ਜਿਹੜੀ ਮੇਰੀ ਕੱਟ ਕ੍ਰੀਜ਼ ਦਾ ਜੋ ਬੇਸਿਕ ਸਟੈਪ ਸੀ ਉਹ ਕਰ ਲਿਆ ਆ। ਹੁਣ ਮੈਂ ਇੱਕ ਮੋਰਫੀ ਦਾ ਇੱਕ ਹੋਰ ਬ੍ਰਸ਼ ਲਿਆ ਆ, ਦੈਟ ਇਜ਼ M213 ਬ੍ਰਸ਼। ਇਹਦੇ ਨਾਲ ਮੈਂ ਕੀ ਕਰ ਰਹੀ, ਜਿਹੜੀ ਉਹ ਬਲੈਕ ਆਈ ਸ਼ੈਡੋ ਮੈਂ ਲਾਇਆ ਸੀ ਉਹਨੂੰ ਥੋੜਾ ਸਮਝ ਕਰ ਰਹੀ ਹਾਂ ਤਾਂ ਕਿ ਮੈਂ ਜਿਹੜਾ ਨੈਕਸਟ ਆਈ ਸ਼ੈਡੋ ਲਾਵਾਂ ਉਹਦੇ ਨਾਲ ਇਹ ਈਜ਼ਲੀ ਬਲੈਂਡ ਹੋ ਜਾਏ। ਸੋ ਹੁਣ ਮੈਂ ਇੱਕ ਅਨਦਰ ਬ੍ਰਸ਼ ਲਿਆ ਹੈ ਮੋਰਫੀ ਦਾ, ਜੋ ਕਿ ਥੋੜਾ ਜਿਹਾ ਡੈਂਸ ਹੈ ਤੇ ਸਮੌਲ ਹੈ, ਦੈਟ ਇਜ਼ E36। ਉਹਦੇ ਨਾਲ ਮੈਂ ਜਿਹੜਾ ਇਹ ਮੈਜੈਂਟਾ ਟਾਈਪ ਕਲਰ ਜਾਂ ਬਰਗੰਡੀ ਟਾਈਪ ਕਲਰ ਹੈ ਉਹਦਾ ਬਿਊਟੀ ਪੈਲਟ ਤੋਂ, ਵਾਰਮ ਬਰਾਊਨ ਆਬਸੈਸ਼ਨ ਪੈਲਟ ਤੋਂ ਮੈਂ ਉਹ ਲਾ ਰਹੀ ਹਾਂ। ਅਗਰ ਤੁਸੀਂ ਦੇਖੋ, ਮੈਂ ਜਿਹੜੀ ਆਪਣੀ ਬਲੈਕ ਲਾਈਨ ਲਗਾਈ ਸੀ, ਆਈ ਸ਼ੈਡੋ ਲਾਇਆ ਸੀ, ਉਹਦੇ ਉੱਪਰ ਹੀ ਲਗਾ ਰਹੀ ਹਾਂ। ਮੈਂ ਉਦੋਂ ਤੱਕ ਇਹਨੂੰ ਲਗਾਉਣਾ ਜਦ ਤੱਕ ਮੈਂ ਕਲਰ ਤੋਂ ਸੈਟਿਸਫਾਈਡ ਨਹੀਂ ਹੋ ਜਾਂਦੀ। ਤੁਹਾਡੀ ਮਰਜ਼ੀ, ਤੁਸੀਂ ਇਹਨੂੰ ਡਾਰਕ ਕਰਨਾ, ਲਾਈਟ ਰੱਖਣਾ ਆ, ਜਿਸ ਤਰ੍ਹਾਂ ਵੀ ਤੁਸੀਂ ਚਾਹੁੰਦੇ ਹੋ ਕਰ ਸਕਦੇ ਹੋ। ਐਂਡ ਜ਼ਰੂਰੀ ਨਹੀਂ ਕਿ ਤੁਹਾਨੂੰ ਇਹਦੇ ਲਈ ਇਹੀ ਪੈਲਟ ਚਾਹੀਦਾ ਹੈ। ਕੋਈ ਵੀ ਪੈਲਟ 'ਚ ਤੁਹਾਡੇ ਕੋਲ ਕੁਛ ਇਸ ਤਰ੍ਹਾਂ ਦਾ ਮਿਲਦਾ ਜੁਲਦਾ ਕਲਰ ਹੈ ਉਹ ਯੂਜ਼ ਕਰ ਸਕਦੇ ਹੋ, ਜਾਂ ਫਿਰ ਆਪਣੇ ਸੂਟ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ ਕਲਰ। ਇਸ ਤੋਂ ਬਾਅਦ ਇਹ ਜਿਹੜਾ ਮੈਂ ਕਲਰ ਲਿਆ ਤਾਂ ਬਰਗੰਡੀ ਕਲਰ, ਉਹਨੂੰ ਬਲੈਂਡ ਕਰਨ ਦੇ ਲਈ ਮੈਂ ਸੇਮ ਪੈਲਟ ਤੋਂ ਉੱਪਰ ਇੱਕ ਰੈੱਡ ਕਲਰ ਲੈ ਰਹੀ ਹਾਂ ਤੇ ਉਸਨੂੰ ਮੋਰਫੀ ਦੇ M506 ਬ੍ਰਸ਼ ਨਾਲ ਬਲੈਂਡ ਕਰ ਰਹੀ ਹਾਂ। ਆਈ ਸ਼ੈਡੋ ਦਾ ਜਿਹੜਾ ਆਊਟਰ ਪਾਰਟ ਹੈ ਮੈਂ ਉਹਨੂੰ ਬਲੈਂਡ ਕਰ ਰਹੀ ਹਾਂ ਉਸ ਰੈੱਡ ਕਲਰ ਦੇ ਨਾਲ, ਤਾਂ ਕਿ ਉਹ ਹਾਰਸ਼ ਨਾ ਲੱਗੇ। ਦੂਸਰੀ ਆਈ ਤੇ ਵੀ ਮੈਂ ਕਰ ਲਿਆ ਆ। ਹੁਣ ਦਾ ਲਾਸਟ ਜਿਹੜਾ ਮੈਂ ਟ੍ਰਾਂਜੀਸ਼ਨ ਕਲਰ ਯੂਜ਼ ਕਰ ਰਹੀ ਹਾਂ ਇੱਥੇ, ਉਹ ਹੈਗਾ ਆ ਅਨਦਰ ਹੁਦਾ ਬਿਊਟੀ ਪੈਲਟ ਚੋਂ ਇਹ ਮਸਟਰਡੀ ਯੈਲੋ ਕਲਰ। ਹੁਣ ਤੁਸੀਂ ਕੋਈ ਵੀ ਜੋ ਵੀ ਤੁਹਾਡੇ ਕੋਲ ਮੇਕਅਪ ਰਿਮੂਵਰ ਹੈਗਾ ਹੈ, ਉਹਨੂੰ ਆਪਣੇ ਜਿਹੜਾ ਕਿਊਟਿਪ ਹੁੰਦਾ ਹੈ, ਈਅਰਬਡ ਜਿਹਨੂੰ ਬੋਲਦੇ ਆ,
ਉਹਦੇ ਤੇ ਲਾ ਕੇ ਅਗਰ ਤੁਹਾਨੂੰ ਕੋਈ ਥੋੜਾ ਮੈਸੀਨੈਸ ਦਿਖਦੀ ਪਈ ਆ ਉਹਨੂੰ ਸਾਫ਼ ਕਰ ਲਓ, ਕਿਉਂਕਿ ਆਪਾਂ ਆਲਰੇਡੀ ਸਟੈਪ ਉੱਥੋਂ ਸ਼ੁਰੂ ਕੀਤਾ ਸੀ, ਇਸ ਲਈ ਸਾਨੂੰ ਇੰਨਾ ਮੈਸ ਨਹੀਂ ਪਿਆ, ਇੰਨਾ ਮੈਸ ਸਾਫ਼ ਨਹੀਂ ਕਰਨ ਦੀ ਲੋੜ। ਦ ਨੈਕਸਟ ਸਟੈਪ ਇਜ਼ ਕੋਈ ਵੀ ਤੁਸੀਂ ਬ੍ਰਸ਼ ਲਓ ਜਿਹੜਾ ਫਲੈਟ ਹੋਵੇ ਜ਼ਿਆਦਾ ਤੋਂ ਜ਼ਿਆਦਾ ਤੇ ਅੱਗੋਂ ਥੋੜਾ ਰਾਊਂਡਡ ਹੋਵੇ। ਉਹਦੇ ਨਾਲ ਕੀ ਹੋਏਗਾ, ਜਿਹੜਾ ਤੁਹਾਡਾ ਕੱਟ ਕ੍ਰੀਜ਼ ਵਾਲਾ ਆਈ ਸ਼ੈਡੋ ਮੇਕਅਪ ਹੁੰਦਾ ਹੈ ਉਹ ਬਹੁਤ ਈਜ਼ਲੀ ਅਪਲਾਈ ਹੋ ਜਾਂਦਾ ਹੈ। ਇੱਥੇ ਮੈਂ ਯੂਜ਼ ਕਰ ਰਹੀ ਹਾਂ ਮੋਰਫੀ ਦਾ M421। ਇਹਦੇ ਨਾਲ ਜਿਹੜਾ ਮੈਂ ਕੰਸੀਲਰ ਪਹਿਲਾਂ ਯੂਜ਼ ਕੀਤਾ ਸੀ ਉਹੀ ਲਗਾ ਰਹੀ ਹਾਂ। ਜਦੋਂ ਤੁਸੀਂ ਸਟਾਰਟਿੰਗ 'ਚ ਕੰਸੀਲਰ ਲਾਉਂਦੇ ਹੋ ਤਾਂ ਸਲੋਲੀ ਕਰੋ, ਕਿਉਂਕਿ ਤੁਸੀਂ ਆਲਰੇਡੀ ਸ਼ੇਪ ਇੰਨੀ ਵਧੀਆ ਦਿੱਤੀ ਹੁੰਦੀ ਕੱਟ ਕ੍ਰੀਜ਼ ਦੀ, ਉਹ ਖ਼ਰਾਬ ਨਹੀਂ ਕਰਨਾ ਚਾਹੁੰਦੇ ਹੁੰਦੇ। ਉਸ ਤੋਂ ਬਾਅਦ ਇਹ ਈਜ਼ਲੀ ਅਪਲਾਈ ਹੋ ਜਾਂਦਾ ਹੈ। ਸੋ ਸੇਮ ਮੈਂ ਦੂਸਰੀ ਆਈ ਤੇ ਕਰ ਲਿਆ ਆ। ਹੁਣ ਆਹ ਵਾਲਾ ਸਟੈਪ ਆਪਸ਼ਨਲ ਆ, ਅਗਰ ਤੁਸੀਂ ਆਈਲਾਈਨਰ ਨਹੀਂ ਲਗਾਉਣਾ ਚਾਹੁੰਦੇ ਤਾਂ ਜਿੱਥੇ ਤੁਸੀਂ ਹੁਣੇ ਕੱਟ ਕ੍ਰੀਜ਼ ਕਰਕੇ ਆਪਣਾ ਕੰਸੀਲਰ ਲਾਇਆ ਉੱਥੇ ਕੋਈ ਵੀ ਆਪਣਾ ਜੋ ਗਲਿਟਰ ਲਗਾਉਣਾ ਚਾਹੁੰਦੇ ਲਾ ਸਕਦੇ ਹੋ। ਬਟ ਮੈਂ ਜਸਟ ਰਫਲੀ ਪਹਿਲਾਂ ਇੱਕ ਆਈਲਾਈਨਰ ਦੀ ਸ਼ੇਪ ਦੇ ਦਿੱਤੀ ਹੈ ਯੂਜ਼ਿੰਗ ਐਨ ਆਈਲਾਈਨਰ ਪੈਨਸਿਲ। ਤੇ ਹੁਣ ਮੈਂ ਇੱਥੇ ਕੀ ਕਰ ਰਹੀ ਹਾਂ, ਕੋਈ ਵੀ ਜਿਹੜਾ ਮੇਰੇ ਕੋਲ ਸਮਾਲ ਬ੍ਰਸ਼ ਹੈਗਾ ਉਹਦੇ ਨਾਲ ਮੈਂ ਥਿਨ ਬ੍ਰਸ਼ ਨਾਲ ਬ੍ਰੌਂਜ਼ ਆਈ ਸ਼ੈਡੋ ਅਪਲਾਈ ਕਰ ਰਹੀ ਹਾਂ। ਇਹ ਲੂਜ਼ ਪਾਊਡਰ ਜਿਹੜੇ ਨਹੀਂ ਹੁੰਦੇ ਲੂਜ਼ ਆਈ ਸ਼ੈਡੋ, ਇਹ ਉਹ ਵਾਲਾ ਆਈ ਸ਼ੈਡੋ ਸੀ, ਇਸ ਲਈ ਮੈਂ ਇਹ ਲਾਉਣ ਤੋਂ ਪਹਿਲਾਂ ਮੈਂ ਆਈ ਸ਼ੈਡੋ ਜਿਹੜਾ ਗਲਿਟਰ ਗਲੂ ਹੁੰਦਾ ਉਹ ਲਾਇਆ ਸੀ, ਤਾਂ ਕਿ ਇਹਦੀ ਜਿਹੜੀ ਇੰਟੈਂਸਿਟੀ ਆ ਉਹ ਜ਼ਿਆਦਾ ਮਤਲਬ ਡਾਰਕ ਦਿਖੇ ਔਰ ਇਹ ਉੱਭਰ ਕੇ ਆਵੇ ਕਲਰ। ਸੋ ਬੇਸਿਕਲੀ ਗੱਲ ਇਹ ਹੈ ਕਿ ਪਹਿਲਾਂ ਮੈਂ ਇੱਥੇ ਗਲਿਟਰ ਗਲੂ ਲਗਾਇਆ, ਜੋ ਤੁਹਾਨੂੰ ਅਗਰ ਤੁਸੀਂ ਸਿੰਪਲ ਆਈ ਸ਼ੈਡੋ ਯੂਜ਼ ਕਰ ਰਹੇ ਹੋ ਪ੍ਰੈਸਡ ਆਈ ਸ਼ੈਡੋ ਲਾਉਣ ਦੀ ਲੋੜ ਨਹੀਂ ਹੈ। ਸੋ ਦਾ ਪਰਪਸ ਕੀ ਸੀ ਉਹ ਰਫਲੀ ਡਰਾ ਕਰਨ ਦਾ, ਇੱਕ ਤਾਂ ਮੈਨੂੰ ਪਤਾ ਲੱਗ ਗਿਆ ਕਿ ਮੈਨੂੰ ਸ਼ੇਪ ਕਿੱਦਾਂ ਦੀ ਚਾਹੀਦੀ, ਦੂਸਰਾ ਹੁਣ ਮੈਂ ਅਗਰ ਆਈਲਾਈਨਰ ਅਪਲਾਈ ਕਰ ਰਹੀ ਹਾਂ ਤੇ ਇਹਦੇ ਤੇ ਜਿਹੜੇ ਪਹਿਲਾਂ ਗਲਿਟਰਸ ਗਿਰੇ ਸੀ ਉਹ ਕਵਰ ਹੋ ਗਏ ਆ। ਮੇਰਾ ਆਈਲਾਈਨਰ ਡਨ ਹੈ। ਹੁਣ ਆਈਸ ਤੇ ਅਸੀਂ ਬਾਅਦ 'ਚ ਆਵਾਂਗੇ, ਪਹਿਲਾਂ ਫੇਸ ਕੰਪਲੀਟ ਕਰਦੇ ਹਾਂ। ਤੋ ਕੈਰੀ ਔਨ ਕਰਦੇ ਹੋਏ ਮੈਂ ਇੱਥੇ ਐਲਫ ਦਾ ਫੇਸ ਪ੍ਰਾਈਮਰ ਯੂਜ਼ ਕੀਤਾ ਹੈ। ਯੂ ਕੈਨ ਯੂਜ਼ ਐਨੀ ਪ੍ਰਾਈਮਰ ਡਿਪੈਂਡਿੰਗ ਅਪੋਨ ਹਾਊ ਯੋਰ ਸਕਿਨ ਇਜ਼। ਉਸ ਤੋਂ ਬਾਅਦ ਮੈਂ ਕਲਰ ਕਰੈਕਟਰ ਯੂਜ਼ ਕਰ ਰਹੀ ਹਾਂ ਮੈਬਲਿਨ ਦਾ। ਕਲਰ ਕਰੈਕਟਰ ਬੇਸਿਕਲੀ ਉਹੀ ਜਿਹੜੇ ਤੁਹਾਡੇ ਪਿਗਮੈਂਟਡ ਏਰੀਆਜ਼ ਆ ਜਾਂ ਡੀਕਲਰੇਸ਼ਨ ਆ ਜਿੱਥੇ ਉੱਥੇ ਯੂਜ਼ ਕਰ ਰਹੀ ਹਾਂ ਮੈਂ। ਦ ਨੈਕਸਟ ਸਟੈਪ ਇਜ਼, ਕਿਉਂਕਿ ਇਹ ਥੋੜਾ ਐਕਸਟਰਾ ਮੇਕਅਪ ਹੈ ਲਾਈਕ ਸਪੈਸ਼ਲ ਇਵੈਂਟਸ ਦੇ ਲਈ, ਇਸ ਲਈ ਮੈਂ ਇੱਥੇ ਇੱਕ ਇਲੂਮੀਨੇਟਰ ਯੂਜ਼ ਕੀਤਾ ਆ। ਇਹਨੂੰ ਤੁਸੀਂ ਚਾਹੋ ਜਿਹੜਾ ਆਪਣਾ ਫਾਊਂਡੇਸ਼ਨ ਉਹਦੇ ਵਿੱਚ ਮਿਕਸ ਕਰਕੇ ਵੀ ਲਗਾ ਸਕਦੇ ਹੋ, ਅਦਰਵਾਈਜ਼ ਜਿਹੜੇ ਤੁਹਾਡੇ ਹਾਈਲਾਈਟਡ ਏਰੀਆਜ਼ ਹੁੰਦੇ ਸਿਰਫ ਉੱਥੇ ਲਗਾ ਲਓ ਫਾਊਂਡੇਸ਼ਨ ਤੋਂ ਪਹਿਲਾਂ, ਜਾਂ ਫਾਊਂਡੇਸ਼ਨ ਦੇ ਬਾਅਦ ਵੀ ਲਗਾ ਸਕਦੇ ਹੋ। ਸੋ ਮੈਂ ਇੱਥੇ ਨਾਰਸ ਦਾ ਫਾਊਂਡੇਸ਼ਨ ਲਿਆ ਹੈ ਨੈਚੁਰਲ ਰੇਡੀਅੰਟ, ਉਹਨੂੰ ਇੱਕ ਬਿਊਟੀ ਬਲੈਂਡਰ ਨਾਲ ਮੈਂ ਅੱਛੀ ਤਰ੍ਹਾਂ ਅਪਲਾਈ ਕਰ ਲਿਆ ਫੇਸ ਤੇ। ਸੋ ਇੱਥੇ ਮੈਂ ਐਲਫ ਦਾ ਕੰਸੀਲਰ ਯੂਜ਼ ਕੀਤਾ ਆ, ਜਿਹੜੇ ਮੇਰੇ ਹਾਈਲਾਈਟਡ ਪੁਆਇੰਟਸ ਹੁੰਦੇ ਆ। ਇਹ ਸਟੈਪ ਤੁਸੀਂ ਐਕਚੁਅਲੀ ਕਾਫੀ ਵਾਰ ਦੇਖ ਚੁੱਕੇ ਹੋ, ਸੋ ਮੈਂ ਇੰਨਾ ਜ਼ਿਆਦਾ ਇਹਨੂੰ ਇਸ ਵੀਡੀਓ 'ਚ ਐਕਸਪਲੇਨ ਨਹੀਂ ਕੀਤਾ ਹੈ। ਸੋ ਕੰਟੂਰਿੰਗ ਦੇ ਲਈ ਮੈਂ ਇੱਥੇ ਨਿਕਸ ਦਾ ਹੀ ਕੰਸੀਲਰ ਯੂਜ਼ ਕਰ ਰਹੀ ਹਾਂ ਐਂਡ ਉਹਨੂੰ ਬਿਊਟੀ ਬਲੈਂਡਰ ਨਾਲ ਸਮਰਜ ਕਰ ਰਹੀ ਹਾਂ। ਸੋ ਨਾਓ ਇੱਥੇ ਮੈਂ ਇੱਕ ਜਿਹੜਾ ਹੁੰਦਾ ਆਪਣਾ ਪਾਊਡਰ ਬ੍ਰੰਜ਼ਰ ਹੁੰਦਾ ਹੈ ਮੈਂ ਉਹ ਯੂਜ਼ ਕਰ ਰਹੀ ਹਾਂ। ਸੋ ਮੇਕ ਸ਼ੋਰ ਤੁਸੀਂ ਕਰੀਮ ਪ੍ਰੋਡਕਟਸ ਪਹਿਲਾਂ ਲਗਾਓ, ਉਸ ਤੋਂ ਬਾਅਦ ਪਾਊਡਰੀ ਪ੍ਰੋਡਕਟ। ਸੋ ਫॉर ਚੀਕਸ ਦੇ ਲਈ ਮੈਂ ਇੱਥੇ ਬਲਸ਼ ਅਪਲਾਈ ਕਰ ਲਿਆ ਆ। ਬਲਸ਼ ਹਮੇਸ਼ਾ ਇਹ ਹੁੰਦਾ ਆਈ ਡੋਂਟ ਨੋ, ਮੈਂ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਆਪਣੇ ਵੱਲੋਂ, ਜਦੋਂ ਮਿਰਰ 'ਚ ਬਹੁਤ ਜ਼ਿਆਦਾ ਦਿੱਤਾ ਬਟ ਕੈਮਰਾ 'ਚ ਆਲਵੇਜ਼ ਲਾਈਟ ਦਿੱਤਾ ਹੈ, ਆਈ ਡੋਂਟ ਨੋ ਵਾਈ। ਸੋ ਇੱਥੇ ਮੈਂ ਜਿਹੜੇ ਆਪਣੇ ਜਿੱਥੇ ਮੈਂ ਕੰਸੀਲਰ ਲਗਾਇਆ ਹੈ ਜਾਂ ਜਿੱਥੇ ਮੇਰੀ ਚੀਕ ਬੋਨ ਆ ਉਹਦੇ ਨੀਚੇ ਥੋੜਾ ਹੋਰ ਉਹਨੂੰ ਆਪਣੀ ਜਿਹੜੀ ਲੁੱਕ ਨੂੰ ਥੋੜਾ ਥਿਨ ਚਿਨ ਦਿਖਾਉਣ ਦੇ ਲਈ ਮੈਂ ਯੂਜ਼ ਕੀਤਾ ਆ। ਅੰਡਰ ਆਈਜ਼ ਨੂੰ ਜਿੱਥੇ ਕੰਸੀਲਰ ਮੈਂ ਲਗਾਇਆ ਆ ਆਪਣੇ ਹਾਈਲਾਈਟਡ ਪੁਆਇੰਟਸ ਤੇ ਉਹਨੂੰ ਸੈੱਟ ਕਰਨ ਦੇ ਲਈ ਮੈਂ ਯੂਜ਼ ਕੀਤਾ ਹੈ। ਹੁਣ ਇੱਥੇ ਮੈਂ ਇੱਕ ਮੇਕਅਪ ਸਪਰੇਅ ਯੂਜ਼ ਕਰ ਰਹੀ ਹਾਂ, ਸਭ ਜੋ ਵੀ ਪਾਊਡਰੀ ਪ੍ਰੋਡਕਟ ਹੈ ਉਹਨਾਂ ਨੂੰ ਆਪਸ 'ਚ ਸੈੱਟ ਕਰਨ ਦੇ ਲਈ ਅੱਛੀ ਤਰ੍ਹਾਂ, ਤਾਂ ਕਿ ਮੇਕਅਪ ਜਿਹੜਾ ਲੌਂਗ ਲਾਸਟਿੰਗ ਰਵੇ।
और हाईलाइटर मैं इतने एस्टे लॉडर का हाईलाइटर यूज़ कर रही हूँ। ये मेरा ऑल टाइम फेवरेट हाईलाइटर है। मेकअप इज़ समथिंग लाइक कि तुसी कोई भी चीज़ सानू उसे टेक्नीक और उहदा वे पता होना चाहिए, लाइक कित्थे लाईदा है किद्दां लाईदा है। बाकी जो तुहाडे कोल है उहदे नाल तुसी कर सकते हो। हुण अंडर आई दे लई मैं सेम पैलेट जिहड़ा मैं यूज़ कीता है अपनी अपर लिड दे उपर, ਉਹੀ मैं लोअर लैश लाइन ਉਹਦੇ ਤੇ लगा रही हूँ, डैट बरगंडी कलर। मैं नीचे वाली ਜਿਹੜੀ अपनी लोअर लैश लाइन ਇੰਨਾ ज़्यादा इंटेंसीफाई नहीं ਕੀਤਾ, ਇੰਨਾ ज़्यादा ਉਹਨੂੰ नहीं ਕੀਤਾ ਹੋਇਆ। ਹੁਣ ਉਹੀ ਜਿਹੜਾ ਐਂਗਲ ਬਰਸ਼ ਸੀ ਉਹਦੇ ਨਾਲ ਮੈਂ ਇਸੇ ਸੇਮ ਪੈਲਟ ਜਿਹੜਾ ਡਾਰਕ ਬਰਾਊਨ ਕਲਰ ਸੀਗਾ ਉਹ ਲਗਾ ਰਹੀ ਹਾਂ। ਤੁਸੀਂ ਚਾਹੋ ਤਾਂ ਇੱਥੇ ਕੋਈ ਵੀ ਹੋਰ ਕਲਰ ਯੂਜ਼ ਕਰ ਸਕਦੇ, ਬਟ ਆਈ ਥਿੰਕ ਕਿ ਅੱਪਰ ਲਿਡ ਆਲਰੇਡੀ ਕਾफ़ੀ ਜ਼ਿਆਦਾ ਕਲਰਫੁਲ ਹੈ ਐਂਡ ਅੱਛੀਆਂ ਨੇ, ਤਾਂ ਤੁਹਾਨੂੰ ਥੱਲੇ ਵਾਲੇ ਦਾ ਇੰਨਾ ਜ਼ਿਆਦਾ ਕਰਨ ਦੀ ਲੋੜ ਨਹੀਂ ਹੈ। ब्लैक आई लाइनर की बजाय या न्यूड आई लाइनर की बजाय मैं कॉपर आई लाइनर यूज़ किया है। सो मैं इनर कॉर्नर जो आईज का एंड दैन जो मेरी ब्रॉ बोन है उत्थे मैं हाईलाइटर लगा रही हूँ। सो आई वॉज गोइंग टू यूज़ ग्लिटर्स ऑल्सो, जो लूज ग्लिटर्स होंगे अपने आई शेडो पर, बट आई थिंक यही लुक इतने ही बेस्ट हो गई है। उस तो ज़्यादा करनी तो फिर वो थोड़ा ओवर होंगे, मे बी अच्छा भी लगता, बट आई जस्ट अवॉइडेड दैट। सो लैशेस लगाने तो पहला मैं इत्थे मस्कारा अप्लाई कर रही हूँ। मैं अपनी आई लैशेस लगा लिया हैं, लिपस्टिक भी डन है। सो मेरा मेकअप लुक कंप्लीट है। आई होप थानू ये लुक पसंद आई होएगी। अगर थानू पसंद आई है मेक श्योर लुक नू लाइक जरूर करना एंड चैनल नू सबसक्राइब करना ना भुलना। तो मिलते हैं नेक्स्ट टाइम। सी या गाइस।